ਵਿੱਚ ਕਾਂਗਰਸ ਦੀ ਵੱਡੀ ਜਿੱਤ ਨਾਲ ਸ਼ਹਿਰ ਵਿੱਚ ਵੀ ਕਾਂਗਰਸ ਦੀ ਸੱਤਾ ਸਥਾਪਿਤ ਹੋ ਗਈ ਹੈ। ਕਾਂਗਰਸ ਨੇ ਭਾਰੀ ਬਹੁਮਤ ਪ੍ਰਾਪਤ ਕਰਦਿਆਂ ਕੁੱਲ 85 ਵਾਰਡਾਂ ਵਿੱਚੋਂ 64 ਵਾਰਡਾਂ ਤੇ ਜਿੱਤ ਹਾਸਲ ਕੀਤੀ। ਅਕਾਲੀ ਭਾਜਪਾ ਗਠਜੋੜ ਨੂੰ ਸਿਰਫ 13 ਸੀਟਾਂ ਤੇ ਜਿੱਤ ਮਿਲੀ, ਜਦਕਿ 8 ਆਜ਼ਾਦ ਉਮੀਦਵਾਰ ਚੋਣ ਜਿੱਤੇ। ਨਿਗਮ ਦੀਆਂ ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਅਤੇ ਉਸਦੀ ਸਹਿਯੋਗੀ ਪਾਰਟੀਆਂ ਦਾ ਪੂਰੀ ਤਰ੍ਹਾਂ ਸਫਾਇਆ ਹੋ ਗਿਆ। ਇਸੇ ਤਰ੍ਹਾਂ ਰਾਜਸਾਂਸੀ ਨਗਰ ਕੌਂਸਲ ਦੀਆਂ 13 ਸੀਟਾਂ ਤੇ ਕਾਂਗਰਸ ਨੇ ਹੁੰਜਾ ਫਿਰ ਜਿੱਤ ਹਾਸਲ ਕੀਤੀ। ਨਿਊਜ਼ ਨੰਬਰ ਵੱਲੋਂ ਕਾਂਗਰਸ ਦੇ ਤੀਜੀ ਵਾਰ ਹੈਟ੍ਰਿਕ ਜਿੱਤ ਹਾਸਲ ਕਰਨ ਵਾਲੇ ਵਾਰਡ ਨੰਬਰ 36 ਦੇ ਬਣੇ ਕੌਂਸਲਰ ਦਮਨਦੀਪ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮੇਰੀ ਜਿੱਤ ਨਹੀਂ, ਮੇਰੇ ਇਲਾਕਾ ਨਿਵਾਸੀਆਂ ਦੀ ਜਿੱਤ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੀ ਵਾਰਡ ਦੇ ਪਰਿਵਾਰ ਦਾ, ਕਿਉਂਕਿ ਮੈਂ ਵਾਰਡ ਦੇ ਵੋਟਰ ਨਹੀਂ ਕਹਾਂਗਾ, ਮੈਂ ਆਪਣਾ ਪਰਿਵਾਰ ਕਹਾਂਗਾ, ਜਿਨ੍ਹਾਂ ਨੇ ਲਗਾਤਾਰ 15 ਸਾਲ ਮੇਰੇ 'ਤੇ ਵਿਸ਼ਵਾਸ ਪ੍ਰਗਟਾਇਆ ਔਰ ਜਿੱਤ ਦੀ ਮੇਰੀ ਹੈਟ੍ਰਿਕ ਜਿਹੜੀ ਉਹ ਕਰਾਈ ਔਰ ਵੱਡੀ ਲੀਡ ਦੇ ਨਾਲ, ਮਤਲਬ 100 ਨਹੀਂ ਹਜ਼ਾਰਾਂ ਦੀ ਲੀਡ ਦੇ ਵਿੱਚ, 2000 ਤੋਂ ਉੱਤੇ ਦੀ ਲੀਡ ਦੇ ਨਾਲ ਜਿਹੜੀ ਮੈਨੂੰ ਜਿੱਤ ਦਵਾਈ ਆ। ਮੈਂ ਆਪਣੇ ਵਾਰਡ ਦੇ ਮੇਰੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੇਰੀ ਸਮੁੱਚੀ ਟੀਮ, ਮੇਰੇ ਛੋਟੇ ਭਰਾ, ਮੇਰੇ ਵੱਡੇ ਭਰਾ, ਜਿਨ੍ਹਾਂ ਨੇ ਦਿਨ ਰਾਤ ਮੇਰੇ ਲਈ ਨਿਰਸਵਾਰਥ ਮਿਹਨਤ ਕੀਤੀ ਆ, ਰਾਤਾਂ ਜਾਗ ਕੇ ਮਿਹਨਤ ਕੀਤੀ ਆ, ਉਹਨਾਂ ਸਾਰਿਆਂ ਨੂੰ ਮੈਂ ਇਸ ਜਿੱਤ ਦਾ ਸਿਹਰਾ ਦਿੰਦਾ, ਆਪਣੇ ਵਾਰਡ ਦੇ ਵਾਸੀਆਂ ਨੂੰ ਇਸ ਜਿੱਤ ਦਾ ਸਿਹਰਾ ਦਿੰਦਾ, ਮੇਰੇ ਭਰਾ ਹਰਪ੍ਰੀਤ ਜਿਹਨੇ ਬੜੀ ਦਿਨ ਰਾਤ ਨਾਲ ਮਿਹਨਤ ਕੀਤੀ ਆ, ਇਹਦੇ ਨਾਲ ਨਿਸ਼ਾਨ, ਬਾਕੀ ਸਮੁੱਚੀ ਟੀਮ ਜਿਨ੍ਹਾਂ ਦਿਨ ਰਾਤ ਮਿਹਨਤ ਕੀਤੀ ਆ, ਸਾਰਿਆਂ ਨੂੰ ਇਸ ਜਿੱਤ ਦਾ ਜਿਹੜਾ ਉਹ ਸਿਹਰਾ ਜਾਂਦਾ ਔਰ ਮੈਂ ਵਾਰਡ ਵਾਸੀਆਂ ਨੂੰ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਇਹਨਾਂ ਦੇ ਚਰਨ ਵੀ ਧੋ ਧੋ ਪੀਲਾਂ, ਅਤੇ ਉਹ ਵੀ ਥੋੜ੍ਹੇ ਨੇ ਜਿਨ੍ਹਾਂ ਇਹਨਾਂ ਮੈਨੂੰ ਪਿਆਰ ਦਿੱਤਾ। ਸੋ ਗੁਰੂ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਜੀ ਦਾ, ਭੋਲੇ ਸ਼ੰਕਰ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇਸ ਪੁੱਤਰ 'ਤੇ ਦਇਆ ਕੀਤੀ ਔਰ ਰਹਿਮ ਕੀਤਾ, ਜਿੱਤ ਬਖਸ਼ੀ ਹੈ। ਧੰਨਵਾਦ।